सत श्री अकाल, नमस्ते, अस्सलाम वालेकुम ते हलो ते मैं तुहाडा स्वागत करदा जी अपने यूट्यूब चैनल च। ते अज दी आपां वीडियो बनावांगे जी, ना ये रिएक्शन वीडियो होगी ते ना ही लैंग्वेज सिखाने वाली वीडियो होगी, ना ही कोई ब्लॉग होएगा। जी अज वीडियो बनावांगे आपां बनावांगे कई क्वेश्चन का जवाब देवांगे कि जर्मनी जी सिचुएशन इस टाइम चलती पी आ, जर्मनी आना चाहिदा है जां थोड़ा लेट आ सकने हैं। ते मैं उत्थे थोड़े हालात बयान करांगा जर्मनी दे ते अज दी वीडियो च। ते वीडियो जे वधिया लगी आ तां लगेगी तां चैनल शेयर कर दिओ अगे, क्योंकि तुहाडे सपोर्ट दी लोड़ है जी। ते जिवें तुसीं सारे जाणदे हो आपां जर्मनी च रहिंदे आ ना जी, म्यूनिक शहर है इत्थे मेरा। ते इत्थे लॉकडाउन लगा होया जी अपना 18 अप्रैल तक का, तो 18 अप्रैल तक का लॉकडाउन लगा हुआ है। ते अपना काफ़ी सारे स्टूडेंट हूँ लगता है कि जे इतने आना चाहते हो जिमें अटालिया वगैरह तो इतने लोग आ गए कम करना चाहते होंगे, इंडिया तो इतने लोग अप्लाई करते हो जॉब वास्ते कम वास्ते, तो मैं उद्देते वीडियो बनावा कि उन्होंने यही कहना चाहवा कि इतने पहली गल तो जर्मन वास्ते एक गल कही जाती है कि ना जर्मन च कम की घाट है तो ना कम करने वाले की घाट है। तो यह इतने का मतलब कि जो मेन एक स्लैंग कह देंगे हैं वो है। तो हूँ जिमें मैं थोड़ा इतने सिचुएशन दसदा कि इतने जोड़े काम कर रहे हैं वो लोगों का की हाल है, जोड़े तो वीडी वीडी अपना फैक्ट्रिया च वे वे फर्मा च काम करते पे हैं, तो जिन्हों का तो कंप्यूटर के काम है सारा है ना, तो उन्होंने होम ऑफिस बना के ही काम कर रहे हैं कि होम ऑफिस मीनस के घर तो ही अपना सारा कंप्यूटर ही कार्रवाई करते हैं, कागजी कार्रवाई। तो जोड़े बेचारे सी जिमें रेस्टोरेंटा वगैरह च लगे ने या होर किधरे लगे ने, तो उन्होंने कोर्स आरबाइट करता है। कोर्स आरबाइट का मतलब होंगे कि शॉर्ट टाइम, जिमें वो 8 घंटे काम करते तो 4 घंटे के पेपर भरे जाते हैं, 4 घंटे ही काम कर रहे हैं। ते काम की वैसे कोई घाट नहीं है जी इतने, नॉर्मली जोड़े हूँ लॉकडाउन से तो इतने अपना रेस्टोरेंट वगैरह खुले हैं, लीवर सर्विस डिलीवरी है या टेक अवे वगैरह के ही ज़्यादा खुले हैं, जहाँ लेवन समिथ अपना जिमें ग्रोसरी दुकाना करियाने दुकाना कह दें वो खुलियाँ, फ्रूट फ्राट दियाँ रेहड़ियाँ खुलियाँ दुकाना खुलियाँ जी। तो अपना जोड़े इतने आने के चाहवान मैं उन्होंने यही सलाह कहाँगा कि दवागा कि अपना जां कहना चाहवांगा कि तुसी 2 या 3 महीने खड़ के अपना अप्लाई करो ते तां तुहाडे वास्ते बेस्ट होएगा। देखो जी जिहड़े जिवें म्यूनिक दी मैं तुहानूं गल दस्सां तां म्यूनिक जर्मन दा सब तों महंगा शहर है जी, ते इत्थे जे तुसी किसे दे नाल वी रूम शेयर करदे हो ते जिवें एक रूम है उस च 3 जने रहिंदे आ तां 350 रुपया पर बैड दे हिसाब नाल इत्थे लिया जांदा है जी, ते 350 रुपया पर बैड के हिसाब नाल लिया जाता। तो वह भी है कि तुहाडा नाम नहीं उत्थे अनमेलडूम नहीं कराने, अनमेलडूम का मतलब होंगे कि साइन इन नहीं कराने, तुहाडे नाम रजिस्ट्रेशन नहीं कराने, तो जे रजिस्ट्रेशन नाल नाम रहना तो फिर 450 रुपये लेंदे हैं। तो फिर तुम जी चिट्ठी चाट्ठी है जिते तुम रेंदे हो उस एड्रैस पर आ जाए, तो यह सिस्टम है जी। तो यह तो हो गया रहन का ही है ना। तो हूँ जिमें कम की गल करिए इतने मैक्सीम अपने स्टूडेंट वगैरह अमाजोन से कम लगे नहीं, अमाजोन से कम मिल जाता इतने, अमाजोन से कमी नहीं है, पर यह है कि वह भी एक शॉर्ट टाइम वास्ते कम दे रहे हैं अचक कि शॉर्ट जिमें कोर्स आरबाइट कह रहा मैं, तो उस बेस पर कम दे रहा। तो वो जेडे चा जिमें नॉर्मली इतने अपना स्टूडेंट जोड़ा वो 4 घंटे काम कर सकता है, तो मतलब कि वीक च 20 घंटे काम करता, मैं लगता स्टूडेंट देता 20 घंटे लवा रहे हैं इतने स्टूडेंट दे, पर कई बार उन्होंने को जो दूसरे बंद डिमांड होंगी वो ज़्यादा हो जाती है, तो उन्होंने स्टूडेंटा थोड़ा जि घट घंटे लवाने पेंदे। तो ये अपना इतने रहने का खर्चा नहीं कढ़ सकते जोड़े मतलब कह कि मैं इंडिया पैसे भेजने वो नहीं कर सकते। हाँ जी बाकी इतने रेस्टोरेंट वगैरह से जिमें होटल वगैरह ने, होटल तो सारे बंद है जिते रहना सहना से वो सारे बंद है, बस चलती कि भी इतने अपना होम सर्विस चलती कि घर में खाना डिलीवरी सर्विस कह दें, जिम्मे जोमैटो इंडिया इतने लीफर कह देंगे ने, तो टेक अवे ने, तो इतने होटल से कम मिल जाता जी पिछे भांड्या
ਹੋਰ ਸਾਫ ਸਫਾਈ ਦਾ ਕੰਮ ਮਿਲ ਜਾਂਦਾ ਹੈ ਤਾਂ ਉਹਨੂੰ ਬਲੈਕ 'ਚ ਮਿਲਦਾ ਜੀ ਇੱਥੇ, ਤਾਂ ਬਲੈਕ ਵਰਕ ਕਹਿ ਦਿੰਦੇ ਮਿਲ ਜਾਂਦਾ। ਅਤੇ ਨੋਰਮਲੀ ਤਾਂ ਇੱਥੇ ਕੰਮ ਦੀ ਕੋਈ ਘਾਟ ਨਹੀਂ ਹੈ, ਬੰਦਾ ਆਪਣੇ ਜਿਹੜੇ 20 ਘੰਟੇ ਕਿਧਰੇ ਹੋਰ ਲਾਉਂਦਾ ਸਟੂਡੈਂਟ, ਅਤੇ ਆਪਣਾ ਨਾਲ ਪਿੱਛੂ ਕੋਈ ਬਲੈਕ 'ਚ ਵੀਕਐਂਡ ਵਿਹਲਾ ਹੁੰਦਾ ਬਲੈਕ 'ਚ ਲਾ ਕੇ ਆਪਣਾ ਗੁਜ਼ਾਰਾ ਕਰ ਲੈਂਦਾ। ਅਤੇ ਇਹ ਹੋ ਗਈ ਇੱਥੇ ਕੰਮ ਦੀ ਸਿਚੁਏਸ਼ਨ ਕਿ ਕੰਮ ਇੱਥੇ ਫਿਲਹਾਲ ਦੀ ਘੜੀ ਔਖੇ ਹੈ, ਕਿਉਂਕਿ ਜਿਹੜੇ ਕਰ ਰਹੇ ਉਹਨਾਂ ਦੇ ਸਾਰਿਆਂ ਨੂੰ ਘਰ ਬਿਠਾ ਕੇ ਕੰਮ ਕਰਵਾ ਰਹੇ ਹੈ ਜਾਂ ਛੋਟੇ ਟਾਈਮ ਵਾਸਤੇ ਕੰਮ ਕਰਦੇ ਹਾਂ ਤਾਂ ਘੱਟੇ ਪੇਪਰ ਭਰ ਰਹੇ ਹਾਂ ਜੀ, ਕਿਉਂਕਿ ਵੀਜ਼ਾ ਵੀ ਜਿਹੜਾ ਇੱਥੇ ਮਿਲਦਾ ਉਹ ਪੇਪਰਾਂ ਹੈ ਕਿ ਤੁਸੀਂ ਕਿੰਨਾ ਟੈਕਸ ਭਰ ਰਹੇ ਹੋ। ਮੈਂ ਜੇ ਆਪਣੀ ਪੰਜਾਬੀ ਬੋਲੀ 'ਚ ਹਾਂ ਪੇਪਰ ਕਹਿ ਦਿੰਦੇ ਹਾਂ ਆਪਾਂ, ਕਿੰਨੇ ਦੇ ਪੇਪਰ ਭਰਦਾ, ਤਾਂ ਉਸੇ ਦੇ ਬੇਸ 'ਤੇ ਤਾਂ ਇੱਥੇ ਫਿਰ ਹੁਣ ਔਖਾ ਹੈ ਥੋੜ੍ਹਾ ਜਿਹਾ। ਤਾਂ ਦੂਸਰੀ ਗੱਲ ਆ ਗਈ ਹੈ ਜਿਵੇਂ ਹੁਣ ਕੋਈ ਆ ਸਕਦਾ ਜਿਵੇਂ ਕੋਈ ਜੋਬ ਸਿੱਕਰ ਵੀਜ਼ੇ 'ਤੇ ਆਇਆ, ਤਾਂ ਜੋਬ ਸਿੱਕਰ ਵੀਜ਼ੇ 'ਤੇ ਆਇਆ ਤਾਂ ਇੱਥੇ 6 ਮਹੀਨੇ ਦਾ ਵੀਜ਼ਾ ਮਿਲੇਗਾ, ਅਤੇ 6 ਮਹੀਨੇ ਦੇ ਵੀਜ਼ੇ 'ਚ ਤੁਸੀਂ ਇੱਥੇ ਜੋਬ ਨਹੀਂ ਲੱਭ ਸਕਦੇ ਜੀ। ਜਿਹੜਾ ਇਹ ਕਰੋਨਾ ਦੀ ਸਿਚੁਏਸ਼ਨ ਚੱਲ ਰਹੀ ਹੈ, ਕਰੋਨਾ ਇੱਥੇ ਸਾਲ ਤੋਂ ਹੈ, ਇੱਥੇ ਹੀ ਗੌਰਮੈਂਟ ਨੇ ਲੋਕਡਾਊਨ ਲਾਇਆ ਹੋਇਆ, ਹਰੇਕ ਮਹੀਨੇ ਦੇ ਜਿਹਨੂੰ ਐਂਡ 'ਤੇ ਜਿਵੇਂ ਮਤਲਬ ਕਿ 2 ਦਿਨ ਰਹਿ ਜਾਂਦੇ ਲੋਕਡਾਊਨ ਨੂੰ ਤਾਂ ਅੱਗੇ ਵੱਧ ਜਾਂਦਾ ਇਹ ਲੋਕਡਾਊਨ, ਕਿਉਂਕਿ ਇੱਥੇ ਲੋਕ ਜਿਹੜੀ ਇੱਥੇ ਸਰਕਾਰ ਹੈ ਉਹ ਲੋਕਾਂ ਦੀ ਪਰੇਸ਼ਾਨੀ ਨੂੰ ਸਮਝਦੀ ਹੈ, ਲੋਕਾਂ ਦੀ ਸਿਹਤ ਨੂੰ ਮੁੱਖ ਰੱਖਦੀ ਹੈ। ਟੀਕਾਕਰਨ ਹੋ ਰਿਹਾ ਜੀ ਇੱਥੇ, ਪਰ ਐਡੇ ਵੱਡੇ ਪੱਧਰ 'ਤੇ ਨਹੀਂ ਹੋ ਰਿਹਾ ਕਿ ਇੱਥੇ ਤਾਂ ਵੀ ਕੇਸ ਆਈ ਜਾਂਦੇ ਆ, ਕਿਉਂਕਿ ਇਹ ਲੋਕ ਜਿਹੜੇ ਹੈ ਪਾਰਟੀਆਂ ਕਰਦੇ ਹੈ, ਖੁੱਲ੍ਹੇ ਹੈ, ਖੁੱਲ੍ਹੇ ਡੁੱਲੇ, ਤਾਂ ਜੇ ਇਹਨਾਂ ਥੋੜ੍ਹੀ ਜਿਹੀ ਆਜ਼ਾਦੀ ਦਿੱਤੀ ਜਾਂਦੀ ਹੈ ਤਾਂ ਇਹ ਸਾਰੇ ਲੋਕ ਮਿਲ ਜਾਂਦੇ ਹੈ, ਖੁੱਲ੍ਹ ਕੇ ਪਾਰਟੀਆਂ ਕਰਦੇ ਆ, ਇੱਥੇ ਬੀਰਾਂ ਪੀਲੀਆਂ ਬੈਠ ਕੇ ਇਕੱਠੇ ਖਾਣਾ ਖਾ ਲਿਆ। ਜਿਵੇਂ ਹੁਣ ਗਰਮੀਆਂ ਆਉਂਦੀਆਂ ਤਾਂ ਇਹਨਾਂ ਨੇ ਆਪਣਾ ਨਹਿਰਾਂ ਦੇ ਕਿਨਾਰੇ ਜਾਂ ਸੀਆਂ ਦੇ ਕਿਨਾਰੇ, ਸੀ ਤਾਂ ਇੱਥੇ ਹੈ ਨਹੀਂ, ਨਹਿਰਾਂ ਹੀ ਹੈ ਜਾਂ ਨਦੀਆਂ, ਤਾਂ ਉਹਨਾਂ ਦੇ ਕਿਨਾਰੇ ਇਕੱਠੇ ਇਕੱਠੇ ਬੈਠ ਕੇ ਗ੍ਰਿਲ ਕਰਦੇ ਆ, ਖਾਂਦੇ ਆ, ਤਾਂ ਉੱਥੇ ਪਿਛਲੇ ਸਾਲ ਵੀ ਇੱਦਾਂ ਹੀ ਕਰੋਨਾ ਬਹੁਤ ਵਧੀਆ ਸੀ, ਅਤੇ ਹੁਣ ਵੀ ਉਹੀ ਸਿਚੁਏਸ਼ਨ ਹੈ ਜੀ। ਅਤੇ ਇੱਥੇ ਪਿਛਲੇ ਮੈਨੂੰ ਲੱਗਦਾ ਪਿਛਲੇ 2 ਦਿਨਾਂ 27,000 ਕੇਸ ਆ ਗਿਆ ਜੀ ਇੱਥੇ, ਅਤੇ ਜਿਹੜੀ ਮਰਨ ਦਰ ਹੈ ਜੀ ਆਪਣਾ ਜਿਹੜੀ ਮੌਤ ਦਰ ਹੈ ਤਾਂ ਉਹ ਇੱਥੇ ਹਮੇਸ਼ਾ ਮੈਨੂੰ ਲੱਗਦਾ 100 ਤੋਂ 150 ਬੰਦਾ ਪਰ ਡੇ ਵੀ। ਟੀਕਾਕਰਨ ਹੋ ਰਿਹਾ ਪਰ ਇੰਨੇ ਵੱਡੇ ਲੈਵਲ 'ਤੇ ਨਹੀਂ ਹੋ ਰਿਹਾ, ਤਾਂ ਪਹਿਲਾਂ ਤਾਂ ਇਹਨਾਂ ਨੇ ਕੰਟਰੋਲ ਕਰ ਲਿਆ ਸੀ ਪਰ ਹੁਣ ਇੱਥੇ ਹਾਲਾਤ ਵਿਗੜੇ ਹੋਏ ਆ। ਮਾਸਕ ਜ਼ਰੂਰੀ ਹੈ ਇੱਥੇ ਜੇ ਤੁਸੀਂ ਬਾਹਰ ਵਗੈਰਾ ਘੁੰਮਣ ਆਇਆ, ਅਤੇ ਮੈਨੂੰ ਲੱਗਦਾ ਜਿਹੜਾ ਆਪਣਾ ਦਿੱਲੀ ਦਾ ਮੈਸੀ ਹੈ ਇੱਥੇ ਜਰਮਨ ਵਾਲੀ, ਉਹ ਨਾ ਜੋਬ ਸਿੱਕਰ ਵੀਜ਼ੇ ਵਾਲੇ ਉਹਨੂੰ ਅਪਾਇੰਟਮੈਂਟ ਦੇ ਰਹੇ ਹਾਂ ਨਾ ਸਟੂਡੈਂਟਾਂ ਨੂੰ ਅਪਾਇੰਟਮੈਂਟ ਦੇ ਰਹੇ ਹਾਂ, ਜਾਂ ਲੈਂਗੁਏਜ ਕੋਰਸ ਵਾਲਿਆਂ ਸਟੂਡੈਂਟਾਂ ਨੂੰ ਸ਼ਾਇਦ ਮਿਲ ਰਹੀ ਹੋਵੇ, ਪਰ ਜਿਵੇਂ ਤੁਸੀਂ ਸਟੂਡੈਂਟ ਦੇ ਤੌਰ 'ਤੇ ਵੀ ਇੱਥੇ ਜੇ ਤੁਸੀਂ ਆ ਜਾਂਦੇ ਹੋ ਨਾ, ਜੋਬ ਸਿੱਕਰ ਵਾਲਿਆਂ ਨੇ ਦੱਸਤਾ ਕਿ ਜੋਬ ਹੈ ਹੀ ਨਹੀਂ ਇੱਥੇ ਫਿਲਹਾਲ ਦੀ ਘੜੀ, ਕਿਉਂਕਿ ਇੱਥੇ ਬੜੇ ਲੋਕ ਆਰਬਿਟ ਲੋਸ ਹੋਏ ਕਿ ਜਿਨ੍ਹਾਂ ਦੀ ਜੋਬ ਹਵਾ 'ਚ ਉੱਡ ਗਈ, ਪਤਾ ਨਹੀਂ ਚੱਲਿਆ ਜੀ, ਕੰਪਨੀਆਂ ਕਈਆਂ ਦੁਆਲਾ ਨਿਕਲ ਗਿਆ ਜੀ, ਤਾਂ ਕਰੋਨੇ ਨੇ ਕਾਫੀ ਮਾਰ ਮਾਰੀ ਇਹਨਾਂ। ਅਤੇ ਹੁਣ ਜੇ ਮੈਂ ਤੁਹਾਨੂੰ ਗੱਲ ਕਰਾਂਗਾ ਕਿ ਸਟੂਡੈਂਟ ਇੱਥੇ ਆ ਕੇ ਪੜ੍ਹਨਾ ਚਾਹੁੰਦਾ ਜਿਵੇਂ ਇਹਨਾਂ ਦਿਨਾਂ 'ਚ, ਤਾਂ ਔਨਲਾਈਨ ਕਲਾਸਿਸ ਨੇ, ਅਤੇ ਔਨਲਾਈਨ ਬੰਦਾ ਕੀ ਪੜ੍ਹੇਗਾ ਜੀ ਮੈਨੂੰ ਆਪ ਤੁਸੀਂ ਦੱਸੋ, ਹੈ ਜੀ ਔਨਲਾਈਨ ਜੇ ਫੋਨ 'ਤੇ ਲੱਗੇ ਹਾਂ ਤਾਂ ਔਨਲਾਈਨ ਨਾ ਬੰਦੇ ਦੇ ਪੱਲੇ ਊੜਾ ਪੈਣਾ, ਨਾ ਇਹ ਬੀਏ ਪੈਣੀ ਅਤੇ ਨਾ ਕ ਪੈਣਾ ਜੀ, ਠੀਕ ਹੈ, ਨਾ ਕੁਛ ਵੀ ਨਹੀਂ ਪੈਣਾ ਜੀ ਔਨਲਾਈਨ। ਅਤੇ ਔਨਲਾਈਨ 'ਤੇ ਜੀ ਜੇ ਮੈਂ ਇਹੀ ਗੱਲ ਕਰਾਂ ਜੀ, ਮੈਂ ਹੁਣ ਫੋਨ 'ਤੇ ਕੁਛ ਪੜ੍ਹਨਾ ਚਾਹਵਾਂ ਤਾਂ 100 ਤਰ੍ਹਾਂ ਦੇ ਮੈਸੇਜ ਆ ਜਾਂਦੇ, ਬੰਦਾ ਉਹਨਾਂ ਵੱਲ ਧਿਆਨ ਜ਼ਿਆਦਾ ਚਲਾ ਜਾਂਦਾ। ਤਾਂ ਮੈਂ ਤਾਂ ਇਹੀ ਸਲਾਹ ਦਾਂਗਾ ਕਿ ਭਾਈ ਆਪਣਾ ਵੇਟ ਕਰ ਲਓ, ਸ਼ਾਇਦ ਕਰੋਨਾ ਥੋੜ੍ਹਾ ਜਿਹਾ ਪਰਮਾਤਮਾ ਸੁੱਖ ਰੱਖੇ ਤਾਂ ਸੈੱਟ ਹੋ ਜਾਏਗਾ, ਅਤੇ ਫਿਰ ਤੁਸੀਂ ਜੂਨ ਜੁਲਾਈ 'ਚ ਅਪਲਾਈ ਕਰੋਗੇ ਤਾਂ ਸਭ ਤੋਂ ਬੈਸਟ ਹੈ ਤੁਹਾਡੇ ਸਾਰਿਆਂ ਵਾਸਤੇ। ਅਤੇ ਕਿਉਂਕਿ ਇੱਥੇ ਜਿਵੇਂ ਕੋਈ ਬਿਮਾਰ ਵਗੈਰਾ ਵੀ ਜ਼ਿਆਦਾ ਹੋ ਜਾਂਦਾ ਹੈ ਨਾ, ਤਾਂ ਸਿੱਧਾ ਉਹਨੂੰ ਕਰੋਨਾ ਚੈੱਕਅਪ ਵਾਸਤੇ ਭੇਜਿਆ ਜਾਂਦਾ ਜੀ ਪਹਿਲਾਂ। ਤਾਂ ਇੱਥੇ ਸਿਚੁਏਸ਼ਨ ਥੋੜ੍ਹੀ ਜਿਹੀ ਇੱਦਾਂ ਹੀ ਹੈ, ਕੰਮ ਪੱਖੋਂ ਵੀ ਥੋੜ੍ਹਾ ਜਿਹਾ ਢਿੱਲਾ ਹੋਇਆ, ਥੱਲੇ ਗਿਰਿਆ ਹੋਇਆ। ਅਤੇ ਹਾਂ ਜੀ, ਸਰਕਾਰ ਮਦਦ ਤਾਂ ਕਰਦੀ ਹੈ, ਬਟ ਮਦਦ ਦੇ ਨਵੇਂ ਬੰਦਿਆਂ ਦੀ ਕੀ ਸਰਕਾਰ ਨੇ ਕਰਨੀ ਹੈ, ਜੇ ਤੁਸੀਂ ਇੱਥੇ ਟੈਕਸ ਭਰੋਗੇ ਤਾਂ ਹੀ ਮਦਦ ਹੋਏਗੀ, ਹੈ ਜੀ। ਹਾਂ ਜੀ, ਜਿਹੜੇ ਹੁਣ ਜਿਵੇਂ ਟੈਕਸ ਤਾਰਦੇ ਸੀ ਤਾਂ ਜਿਹੜੇ ਹੁਣ ਲੋਕ ਘਰ ਬੈਠੇ ਆ ਉਹਨਾਂ ਦਾ ਟੈਕਸ ਆਈ ਜਾਂਦਾ, ਸਰਕਾਰ ਮਦਦ ਕਰ ਰਹੀ ਹੈ ਜਾਂ ਉਹਨਾਂ ਦੀ ਕੰਪਨੀ ਮਦਦ ਕਰੀ ਜਾ ਰਹੀ ਹੈ। ਅਤੇ ਜੇ ਤੁਹਾਨੂੰ ਮੈਂ ਨੋਰਮਲ ਅੱਖਰ ਮਤਲਬ ਕਿ ਜੇ ਤੁਹਾਨੂੰ ਸੌਖੀ ਬੋਲੀ ਦੱਸਾਂ ਕਿ ਇੱਕ ਬੰਦਾ ਜੇ ਪਹਿਲਾਂ 10 ਰੁਪਏ ਦੇ ਕੰਮ ਕਰਦਾ ਸੀ ਤਾਂ ਅੱਜ ਉਹ 5 ਰੁਪਏ ਦੇ ਕੰਮ ਕਰ ਰਿਹਾ, ਕਿ ਜਿਹੜੇ ਉਹਦੇ ਖਰਚੇ 10 ਰੁਪਏ ਦੇ ਸੀ ਅੱਜ ਉਹ 5 ਰੁਪਏ 'ਚ ਪੂਰੇ ਕਰਨੇ ਪੈ ਰਹੇ ਆ ਉਹਨੂੰ, 10 ਵਾਲੇ ਖਰਚੇ 5 'ਚ ਨਹੀਂ ਹੋ ਸਕਦੇ ਜੀ। ਅਤੇ ਆਪਣਾ ਇਹੀ ਸਲਾਹ ਦੇਵਾਂਗਾ ਜੀ, ਕਿਉਂਕਿ ਕਈਆਂ ਦੇ ਕਮੈਂਟਾਂ ਦੇ ਕਈਆਂ ਦੇ ਮੈਸੇਜ ਵਗੈਰਾ ਆਉਂਦੇ ਆ ਕਿ ਇੱਦਾਂ ਇੱਦਾਂ, ਅਤੇ ਜਰਮਨ ਬਾਰੇ ਮੈਂ ਤੁਹਾਨੂੰ ਫਿਰ ਮੈਂ ਸੋਚਿਆ ਕਿ ਚਲੋ ਵੀਡੀਓ ਬਣਾ ਕੇ ਆਪਾਂ ਨੌਲੇਜ ਦਿੰਦੇ ਹਾਂ ਜੀ ਥੋੜ੍ਹੀ ਜਿਹੀ, ਕਿ ਕੀ ਕੀਤਾ ਜਾਏ, ਕਦੋਂ ਆਇਆ ਜਾਏ।
ਅਤੇ ਜਿਵੇਂ ਆਪਣੇ ਇਟਾਲੀਆ ਵਗੈਰਾ ਵੀਰੇ ਬੈਠੇ ਹੈ ਜਾਂ ਭਾਈ ਬੈਠੇ ਹੈ ਜਾਂ ਸਪੇਨ ਬੈਠੇ ਹੈ ਇੱਥੇ ਆ ਕੇ ਕੰਮ ਕਰਨਾ ਚਾਹੁੰਦੇ ਹੈ ਤਾਂ ਇੰਡੀਅਨ ਮਾਲਕ ਤਾਂ ਕਰਾ ਦਿੰਦੇ ਆ ਕਿਉਂਕਿ ਇਹਨਾਂ ਨੂੰ ਜਿਵੇਂ ਜਿਨ੍ਹਾਂ ਕੋਲ ਡਰਾਈਵਰੀ ਲਾਇਸੈਂਸ ਹੈ ਤਾਂ ਉਹਨਾਂ ਨੂੰ ਤਾਂ ਭੱਜ ਕੇ ਕੰਮ ਮਿਲਦਾ ਪਿਆ ਜੀ ਜਿਨ੍ਹਾਂ ਕੋਲ ਡਰਾਈਵਰੀ ਲਾਇਸੈਂਸ ਹੈ ਆਪਣਾ ਯੂਰੋਪ ਦਾ ਤਾਂ ਉਹਨਾਂ ਨੂੰ ਤਾਂ ਭੱਜ ਕੇ ਕੰਮ ਮਿਲੇਗਾ ਜੀ ਇੱਥੇ ਕਿਉਂਕਿ ਡਿਲੀਵਰੀ ਦਾ ਹੀ ਕੰਮ ਹੈ ਸਾਰਾ ਜਿੰਨਾ ਵੀ ਸਾਰਾ ਕੰਮ ਆਉਂਦਾ ਸਾਰਾ ਡਿਲੀਵਰੀ 'ਤੇ ਆਉਂਦਾ ਹੈ ਅਤੇ ਖਾਣੇ ਵਗੈਰਾ ਸਾਰੇ ਡਿਲੀਵਰੀ 'ਤੇ ਆ ਰਹੇ ਹੈ ਤਾਂ ਬਸ ਇਹੀ ਹੈ ਕਿ ਆਪਣੇ ਇੰਡੀਅਨ ਬੰਦੇ ਹੀ ਰੱਖ ਰਹੇ ਹਾਂ ਜ਼ਿਆਦਾ ਬੰਦੇ ਕੰਮ 'ਤੇ ਤਾਂ ਬਾਕੀ ਜਿਵੇਂ ਇੱਥੇ ਜਿਹੜੇ ਜਰਮਨ ਵਾਲੇ ਲੋਕ ਹੈ ਜਾਂ ਇਟਾਲੀਅਨ ਲੋਕ ਹੈ ਤਾਂ ਡਰਾਈਵਰ ਦੀ ਜ਼ਿਆਦਾ ਕਰ ਰਹੇ ਹਾਂ ਕਿਉਂਕਿ ਇੱਥੇ ਖੁੱਲ੍ਹੇ ਹੀ ਆਪਣਾ ਖਾਣੇ ਵਾਲੇ ਹੈ ਜੀ ਜਿਵੇਂ ਆਪਣੇ ਇੰਡੀਆ ਢਾਬੇ ਵਗੈਰਾ ਖੁੱਲ੍ਹੇ ਹੀ ਹੈ ਜਿੱਥੇ ਅਤੇ ਬਸ ਹੋਰ ਤਾਂ ਕੁਛ ਨਹੀਂ ਹੈ ਜੀ ਇਹੀ ਦੱਸਣਾ ਚਾਹੁੰਦਾ ਸੀ ਮੈਂ ਵੀਡੀਓ 'ਚ ਅਤੇ ਜੇ ਵੀਡੀਓ ਸਹੀ ਲੱਗੀ ਅੱਗੇ ਸ਼ੇਅਰ ਕਰਿਓ ਜੀ ਤਾਂ ਜੋ ਆਪਣਾ ਅੱਗੇ ਕਿਸੇ ਨੂੰ ਜਿਹਨੂੰ ਲੋੜ ਹੋਏ ਉਹਦੇ ਤੱਕ ਪਹੁੰਚ ਸਕੇ ਅਤੇ ਪੈਸੇ ਵੇਸਟ ਕਰਨ ਨਾਲੋਂ ਤਾਂ ਜ਼ਿਆਦਾ ਵਧੀਆ ਕਿ ਥੋੜ੍ਹਾ ਜਿਹਾ ਵੇਟ ਕਰ ਲਈਏ ਵੇਟ ਕਰਕੇ ਸ਼ਾਇਦ ਆਪਾਂ ਲੇਟ ਆ ਜਾਈਏ ਅਤੇ ਉਹ ਆਪਣੇ ਵਾਸਤੇ ਜ਼ਿਆਦਾ ਵਧੀਆ ਇੱਦਾਂ ਆਪਾਂ ਜ਼ਿਆਦਾ ਪੈਸੇ ਲਾ ਕੇ ਵੀ ਆਈਏ ਤਾਂ ਏਜੰਟਾਂ ਨੂੰ ਪੈਸੇ ਦੇ ਕੇ ਵੀ ਫਿਰ ਇੱਥੇ ਵੀ ਕੰਮ ਨਾ ਕਰਨਾ ਕਰੀਏ ਤਾਂ ਔਖਾ ਹੋ ਜਾਂਦਾ ਜੀ ਕਿਉਂਕਿ ਫਿਰ ਬੰਦੇ ਨੂੰ ਹੁੰਦਾ ਹੈ ਕਿ ਮੈਂ ਘਰ ਭੇਜਾਂ ਘਰ ਇੰਨੇ ਪੈਸੇ ਲਾ ਕੇ ਆਇਆ ਹੁਣ ਮੈਂ ਭੇਜਾਂ ਜੇ ਕੰਮ ਹੀ ਨਹੀਂ ਹੈ ਤਾਂ ਭੇਜਣੇ ਕਿੱਥੋਂ ਹੈ ਜੀ ਅਤੇ ਆਪਣਾ ਮੈਂ ਤਾਂ ਇਹੀ ਕਹਾਂਗਾ ਕਿ 2 ਮਹੀਨੇ ਰੁਕ ਜਾਓ 2 ਮਹੀਨੇ ਤੋਂ ਬਾਅਦ ਤੁਸੀਂ ਆਪਣਾ ਜੇ ਅਪਲਾਈ ਕਰੋਗੇ ਤਾਂ ਤੁਹਾਡੇ ਵਾਸਤੇ ਜ਼ਿਆਦਾ ਵਧੀਆ ਆ 2 ਮਹੀਨੇ ਤੋਂ ਬਾਅਦ ਜਾਂ ਤੁਸੀਂ ਹੁਣ ਅਪਲਾਈ ਕਰਕੇ 2 ਮਹੀਨੇ ਬਾਅਦ ਦੀ ਡੇਟ ਲੈ ਸਕਦੇ ਹੋ ਤਾਂ ਉਹ ਜ਼ਿਆਦਾ ਵਧੀਆ ਆ ਤਾਂ ਜੋ ਯੂਨੀਵਰਸਿਟੀਆਂ ਵੀ ਖੁੱਲ੍ਹ ਜਾਣਗੀਆਂ ਇੱਥੇ ਕੰਮ ਵੀ ਖੁੱਲ੍ਹ ਜਾਣਗੇ ਅਤੇ ਬਾਹਰ ਵਗੈਰਾ ਵਗੈਰਾ ਘੁੰਮਣ ਆਏ ਆ ਲੋਕ ਇੱਕ ਦੂਸਰੇ ਮਿਲਣ ਤਾਂ ਗੁਰਦੁਆਰਾ ਸਾਹਿਬ ਵੀ ਜਿਵੇਂ ਤੁਹਾਨੂੰ ਸਿੱਧੀ ਗੱਲ ਦੱਸਾਂ ਤਾਂ ਇੱਥੇ ਗੁਰਦੁਆਰਾ ਸਾਹਿਬ ਵੀ ਬੰਦ ਹੀ ਹੈ ਤਾਂ ਜਿਵੇਂ ਉੱਥੇ ਜ਼ਿਆਦਾ ਬੰਦੇ ਨਹੀਂ ਇਕੱਠੇ ਹੋ ਸਕਦੇ ਤਾਂ ਇੱਥੇ ਹਰੇਕ ਸ਼ਨੀਵਾਰ ਐਤਵਾਰ ਪ੍ਰੋਗਰਾਮ ਹੁੰਦਾ ਜੀ ਤਾਂ ਉਹ ਪ੍ਰੋਗਰਾਮ ਵੀ ਬੰਦ ਹੋਇਆ ਹੋਇਆ ਕਿ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਸੀ ਅਤੇ ਸੰਗਤਾਂ ਇਕੱਠੀਆਂ ਹੁੰਦੀਆਂ ਸਨ ਅਤੇ ਅੱਜ ਕੱਲ੍ਹ ਤਾਂ ਕਰੋਨੇ ਕਰਕੇ ਉਹ ਵੀ ਬੰਦ ਹੈ ਸਾਰਾ ਅਤੇ ਟੋਟਲੀ ਸਾਰੀ ਚੀਜ਼ਾਂ ਬੰਦ ਹੈ ਇੱਥੇ ਖੁੱਲ੍ਹੀ ਕਿਹੜੇ ਕਿਹੜੇ ਹੈ ਆਪਣਾ ਗਰੋਸਰੀ ਦੁਕਾਨਾਂ ਖੁੱਲ੍ਹੀਆਂ ਹੈ ਅਤੇ ਜਾਂ ਖਾਣ ਪੀਣ ਵਾਸਤੇ ਜਿਹੜੇ ਉਹ ਮਾਰਕੀਟਾਂ ਉਹ ਖੁੱਲ੍ਹੀਆਂ ਆ ਹੋਰ ਕੋਈ ਇੱਥੇ ਨਹੀਂ ਖੁੱਲ੍ਹਿਆ ਜੀ ਹੁਣ ਪਿੱਛੇ ਹੀ ਸਾਈਕਲਾਂ ਨਾਈ ਵਗੈਰਾ ਦੀਆਂ ਦੁਕਾਨਾਂ ਖੁੱਲ੍ਹੀਆਂ ਜੀ ਅਤੇ ਆਪਣਾ ਹੋਰ ਨਹੀਂ ਹੈ ਜੀ ਇੱਥੇ ਕੋਈ ਕੰਮ ਕਾਰ ਤਾਂ ਫਿਰ ਇਹੀ ਹੈ ਕਿ ਜੇ ਆਪਣਾ ਇੰਨੇ ਪੈਸੇ ਲਾ ਕੇ ਵੀ ਆਉਣਾ ਤਾਂ ਔਖਾ ਹੋ ਜਾਂਦਾ ਜੀ ਜੇ ਕੰਮ ਨਾ ਮਿਲੇਗਾ ਤਾਂ ਇਹੀ ਸਲਾਹ ਸੀ ਸਭ ਨੂੰ ਬਾਕੀ ਆਪਾਂ ਮਿਲਦੇ ਅਗਲੀ ਵੀਡੀਓ 'ਚ ਅਤੇ ਤਦ ਤੱਕ ਲਈ ਰੱਬ ਰਾਖਾ ਜੀ ਗੱਲ 'ਤੇ ਧਿਆਨ ਗੌਰ ਕਰਿਓ ਜ਼ਰੂਰ ਸੋਚਿਓ ਸਮਝਿਓ ਬਾਕੀ ਮੇਰੇ ਕੋਈ ਗਲਤੀ ਹੋ ਗਈ ਵੀਡੀਓ ਲਈ ਵੀਡੀਓ ਵਿੱਚ ਤਾਂ ਮਾਫ਼ੀ ਚਾਹੁੰਦਾ ਉਹਦੇ 'ਤੇ ਅਤੇ ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ ਤਦ ਤੱਕ ਲਈ ਰੱਬ ਰਾਖਾ ਜੀ ਮਿਹਰਬਾਨੀ।